ਜੀ ਸਤਿ ਸ਼੍ਰੀ ਅਕਾਲ ਅਤੇ ਨਾਲੇ ਜਿਹੜੀ ਤੁਹਾਡੀ ਹੁਣ ਡਿਊਟੀ ਬਣਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਇੱਦਾਂ ਉਂਗਲ ਮਾਰ ਕੇ ਨਾਲ ਹੀ ਬੈੱਲ ਆਈਕੋਨ ਬਣਿਆ ਹੋਇਆ ਘੰਟੀ ਜਿਹੀ ਉਹਦੇ 'ਤੇ ਵੀ ਮਾਰ ਦਿਉ ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਅਸੀਂ ਹੋਰ ਪਾਈ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੂਗੀ ਸੋ ਕਰ ਲਓ ਸਬਸਕ੍ਰਾਈਬ ਅਤੇ ਜਿਹੜੀ ਗੱਲ ਕੋਈ ਗੱਲ ਨਹੀਂ ਇਸ ਕਰਕੇ ਤੂੰ ਗੱਲ ਛੱਡ ਜਾਂ ਫਿਰ ਗੁਰਦੁਆਰੇ ਸਹੁ ਖਾਜਾ ਛੱਬੀ ਸੱਚੀ ਮੈਂ ਤੇਰੀ ਛੱਬੀ ਬਣਾਵਾਂਗਾ ਤੁਹਾਨੂੰ ਮੋਨੂ ਨੂੰ ਕਹਿ ਸਿਰ ਚੁੱਕੇ ਐਵੇਂ ਗੱਲਾਂ ਨਾ ਕਰ ਫਿਰ ਜਦੋਂ ਸੱਚੀ ਗੱਲ ਕਰੇਗਾ ਤਾਂ ਫਿਰ ਤੂੰ ਕਹਿੰਦੇ ਕਿਤੇ ਵੀ ਇਹ ਮੋਨੂ ਸਹੁ ਖਾਜੇ ਇੰਨੀ ਪਰੇ ਖਲੋਤੀ ਆ ਮੋਨੂ ਆਜੇ ਚਿਹਰੇ 'ਚ ਚੜ ਕੇ ਸਹੁ ਖਾਜਾ ਛੱਬੀ ਸੱਚੀ ਮੈਂ ਹੁਣੇ ਬਣਾ ਦੇਣਾ ਮੈਂ ਵੋਟਾਂ ਨਹੀਂ ਬਣਾ ਛੱਬੀ ਦੇ ਆ ਹੁਣ ਇਹ ਮੋਨੂ ਨੂੰ ਪੁੱਛ ਪਾਈਆਂ ਵੋਟਾਂ ਜਿਹਨੂੰ ਸੱਟ ਵੱਜੀ ਆ ਫਿਰ ਮੈਂ ਤੂੰ ਫਿਰ ਗੱਲ ਕਰ ਫਿਰ ਗੱਲ ਕਰ ਇੱਥੇ ਦੱਸ ਨਹੀਂ ਦੱਸ ਹੁਣ ਮੋਨੂ ਨੂੰ ਪੁੱਛ ਵੋਟਾਂ ਪਾਈਆਂ ਮੈਨੂੰ ਜਿਹੜਾ ਝੂਠਾ ਹੈ ਬੋਲੀ ਜਾਵੇ ਛੱਬੀ ਪਹਿਲਾਂ ਦੀ ਬਣੀ ਹੈ ਜੀ ਉਹਨੂੰ ਬਰਾਬਰ ਕਰੀ ਕਹਿੰਦੇ ਸਾਡੀ ਝੂਠੀ ਬਣਾ ਦੇ ਸੋਲਾ ਕਰੋੜ ਜੇ ਹੋਈ ਛੋਟਾ ਤੈਨੂੰ ਸੁਣਾ ਦਿੰਦਾ ਥੋੜਾ ਜਿਹਾ ਤੁਹਾਡੇ ਕੋਲ 24 ਘੰਟੇ ਰਹਿੰਦਾ ਵਾ ਵੋਟਾਂ ਪਾ ਕੇ ਮੇਰੇ ਕੋਲ ਆਇਆ ਸੀ ਮੇਰੇ ਖਿਲਾਫ਼ ਪਾ ਕੇ ਆਇਆ ਸੀ ਮੈਂ ਫਿਰ ਵੀ ਗੱਲਾਂ ਲਾਇਆ ਇਹਨੂੰ ਡਿਸਮਿਸ ਹੋਏ ਨੌਕਰੀ ਤੋਂ ਆਈ ਹੋਰ ਕੀ ਕਰਾਂ ਜੀ ਸੋ ਵੀਰੋ ਥੋੜ੍ਹਾ ਜਿਹਾ ਗੱਲ ਜਦੋਂ ਮੈਂ ਕੋਈ 24 ਘੰਟੇ ਹਾਜ਼ਰ ਹਾਂ 4 ਦਿਨ ਲੜਾਈ ਹੋਈ ਹੋਈ ਹੈ ਪ੍ਰਧਾਨ ਜੀ ਵੀ ਉੱਥੇ ਨੇ 4 ਦਿਨਾਂ 'ਚ ਉਹਨੇ ਇੱਕ ਵਾਰੀ ਟੈਲੀਫੋਨ ਨਹੀਂ ਕੀਤਾ ਕਿਉਂਕਿ ਝੂਠੀ ਛੱਪੀ ਸੀ ਪਰੇ ਪਰੇ ਜੋ ਲਗਾਉਣ ਹੁੰਦੇ ਜਦੋਂ ਮਰਜ਼ੀ ਵੀਰਾ ਆਣ ਕੇ ਗੱਲ ਕਰ ਲਈ ਮੈਂ ਫਿਰ ਵੀ ਤੇਰੀ ਦਰਜ ਕਰਾ ਦਿੱਤੀ ਤੇਰੀ ਸੁਲਾਹ ਹੋ ਜਾਏ ਹੋਈ ਕਿ ਨਹੀਂ ਮੈਨੂੰ ਦਰਜ ਅਤੇ ਹੋਰ ਦੱਸੋ ਕਿਉਂ ਜੇਕਰ ਸੱਚ ਬੋਲਣਾ ਸੱਚ ਲਿਖਣਾ ਬਗਾਵਤ ਹੈ ਤਾਂ ਸਮਝੋ ਅਸੀਂ ਬਾਗੀ ਹਾਂ ਸੱਚ ਅਤੇ ਹੱਕ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਕੋਨੇ ਦੀ ਗੱਲ ਪੰਜਾਬ ਟੀਵੀ ਕਰੇਗਾ ਸੱਚ ਦਾ ਖੁਲਾਸਾ ਤੁਸੀਂ ਦੇਖਦੇ ਰਹੋ ਪੰਜਾਬ ਟੀਵੀ ਸੱਚ ਅਤੇ ਹੱਕ ਦੀ ਆਵਾਜ਼